ਗਿਆਨ ਲੈ ਕੇ ਜਾਈਏ ਮੇਰੇ ਵੀ ਕੁਝ ਪੱਲੇ ਪਵੇ ਤੁਹਾਡੇ ਵੀ ਪੱਲੇ ਪਵੇ ਸਾਡਾ ਸਿੱਖਾਂ ਦਾ ਗੁਰੂ ਗਿਆਨ ਹੈ ਕਿ ਦੇਹ ਹੈ ਜੀ ਬੋਲੋ ਤੇ ਗੁਰੂ ਕੌਣ ਹੈ ਗਿਆਨ ਤੇ ਗੁਰੂ ਵਾਲਾ ਕੌਣ ਹੋਇਆ ਫਿਰ ਸੁਣੋ ਗੁਰੂ ਸਾਡਾ ਦੇਹ ਹੈ ਕਿ ਗਿਆਨ ਗਿਆਨ ਗੁਰੂ ਵਾਲਾ ਇਹਦਾ ਅਰਥ ਕੀ ਬਣਿਆ ਫਿਰ ਗਿਆਨ ਵਾਲਾ ਗਿਆਨ ਮਤਲਬ ਗਿਆਨਵਾਨ ਮਤਲਬ ਗੁਰੂ ਵਾਲਾ ਜਿਹੜਾ ਗਿਆਨਵਾਨ ਨਹੀਂ ਬਣ ਸਕਿਆ ਉਹ ਖੰਡੇ ਦੀ ਪੌਲ ਲੈ ਕੇ ਵੀ ਗੁਰੂ ਵਾਲਾ ਨਹੀਂ ਬਣ ਸਕਿਆ ਜੇ ਗਿਆਨ ਨੂੰ ਗੁਰੂ ਕਹਿੰਦੇ ਆ ਤਾਂ ਜੇ ਅਸੀਂ ਗਿਆਨ ਨੂੰ ਗੁਰੂ ਕਹਿੰਦੇ ਆ ਫਿਰ ਗਿਆਨਵਾਨ ਹੀ ਗੁਰੂ ਵਾਲਾ ਜੇ ਖੰਡੇ ਦੀ ਪੌਲ ਲੈ ਕੇ ਵੀ ਅਕਲ ਨਹੀਂ ਆਈ ਨਗੁਰਾ ਤੇ ਜੇ ਗਿਆਨ ਲਵੇ ਸਮਝ ਲਵੇ ਉਸ ਸਮਝ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੇ ਪ੍ਰੈਕਟੀਕਲ ਕਰੇ ਉਹਦਾ ਵਿਹਾਰਕ ਪੱਖ ਬਦਲੇ ਲਾਈਫ ਸਟਾਈਲ ਚੇਂਜ ਹੋਵੇ ਤਾਂ ਹੀ ਫਾਇਦਾ ਵੀ ਗਿਆਨ ਵਾਲਾ ਹੋ ਗਿਆ ਤਾਂ ਮਤਲਬ ਇਹਦਾ ਹੁਣ ਲਾਈਫ ਸਟਾਈਲ ਜਿਹੜਾ ਸੀ ਉਹ ਹੁਣ ਚੇਂਜ ਹੋ ਗਿਆ ਤੇ ਜੇ ਗਾਲਾਂ ਉਵੇਂ ਹੀ ਰਹੀਆਂ ਆਲਸਪੁਣਾ ਉਵੇਂ ਹੀ ਰਿਹਾ ਜਿਹੜਾ ਨਿਕੰਮਾ ਸੀ ਬੰਦਾ ਉਹ ਉਵੇਂ ਹੀ ਨਿਕੰਮਾ ਹੈ ਪਹਿਲਾਂ ਵੀ ਆਲਸੀ ਸੀ ਹੁਣ ਵੀ ਆਲਸੀ ਹੋਈ ਹੈ ਪਹਿਲਾਂ ਵੀ ਗਾਲਾਂ ਹੀ ਕੱਢਦਾ ਸੀ ਹੁਣ ਵੀ ਉਵੇਂ ਹੀ ਕਰਦਾ ਹੈ ਪਹਿਲਾਂ ਵੀ ਨਿਕੰਮਾ ਸੀ ਹੁਣ ਹੀ ਨਿਕੰਮਾ ਫਿਰ ਗਿਆਨ ਵਾਲਾ ਕੀ ਹੋਇਆ ਫਿਰ ਗਿਆਨਵਾਨ ਗੁਰੂ ਵਾਲਾ ਮਤਲਬ ਬੋਲੋ ਸਿੰਘੋ ਗੁਰੂ ਵਾਲਾ ਮਤਲਬ ਗਿਆਨ ਵਾਲਾ ਹੁਣ ਆਪਣੇ ਆਪ ਨੂੰ ਚੈੱਕ ਕਰਿਓ ਲੋਕਾਂ ਨੂੰ ਵਿਖਾਣਾ ਹੈ ਅਸੀਂ ਗੁਰੂ ਵਾਲੇ ਹਾਂ ਤੇ ਕੀ ਵਿਖਾਣਾ ਹੈ ਜੀ ਆਪਣਾ ਗਿਆਨ ਬੋਲ ਬੋਲ ਕੇ ਨਹੀਂ ਪ੍ਰੈਕਟੀਕਲ ਕਰਕੇ ਅਸੀਂ ਗਾਤਰੇ ਕਿਰਪਾਨਾਂ ਵਿਖਾਉਂਦੇ ਹਾਂ ਵੀ ਵੇਖੋ ਜੀ ਮੈਂ ਗੁਰੂ ਵਾਲਾ ਬਣ ਗਿਆ ਜੀ ਆ ਵੇਖੋ ਗਾਤਰਾ ਪਾਇਆ ਮੈਂ ਕਿਰਪਾਨ ਪਾਈ ਹੈ ਤੇ ਵਿਖਾਣਾ ਕੀ ਪੈਣਾ ਗਿਆਨ ਤੇ ਗਿਆਨ ਵੀ ਜਿਉਂ ਕੇ ਵੇਖੋ ਜੀ ਮੇਰੀ ਜ਼ਿੰਦਗੀ 'ਚ ਕਿੰਨਾ ਫਰਕ ਪੈ ਗਿਆ ਗੱਲਾਂ ਹੀ ਨਹੀਂ ਇਕੱਲੀਆਂ ਆਈਆਂ ਮੇਰੀ ਲਾਈਫ ਵਿੱਚ ਮੇਰੀ ਜ਼ਿੰਦਗੀ ਵਿੱਚ ਇਕੱਲੀਆਂ ਗੱਲਾਂ ਹੀ ਨਹੀਂ ਆਈਆਂ ਮੇਰਾ ਵਿਹਾਰਕ ਪੱਖ ਵੇਖੋ ਹੁਣ ਬਦਲ ਗਿਆ ਮੇਰੀ ਸੋਚ ਬਦਲ ਗਈ ਮੇਰੀ ਜ਼ਿੰਦਗੀ ਚੇਂਜ ਹੋ ਗਈ ਸੋ ਬਹੁਤ ਵੱਡੀ ਗਿਣਤੀ ਵਿੱਚ ਆਪ ਸਾਰੇ ਆਇਓ ਅੱਜ ਆਪਾਂ ਕਈ ਗੱਲਾਂ ਤੁਹਾਡੇ ਨਾਲ ਕਰਨੀਆਂ ਇਕਾਗਰਤਾ ਬਣਾ ਕੇ ਟਕਾ ਨਾਲ ਸੁਣੀਏ ਸਮਝੀਏ ਵਿਰਲੇ ਵਿਰਲੇ ਹੈ ਜੀ ਇੱਥੇ ਤੱਕ ਸਾਰੇ ਆ ਜਾਣਗੇ ਇਦੂ ਅੱਗੇ ਅੱਗੇ ਘਟਦੇ ਜਾਣੇ ਪਰ ਕੋਈ ਪਤਾ ਨਹੀਂ ਜ਼ਮਾਨਾ ਬਦਲ ਗਿਆ ਜੀ ਹੋ ਸਕਦਾ ਕਾਫੀ ਵੱਡੀ ਗਿਣਤੀ ਹੋ ਜਾਏ ਸਮਝਣ ਵਾਲਿਆਂ ਦੀ ਕੋਈ ਪਤਾ ਨਹੀਂ ਜੇ ਦਸਤਾਰਾਂ ਬਦਲ ਰਹੀਆਂ ਨੇ ਤੇ ਹੋ ਸਕਦਾ ਵਿਚਾਰ ਵੀ ਬਦਲ ਜਾਣ ਚੇਂਜ ਹੋ ਜਾਏ ਸੋ ਸਾਡਾ ਵਿਕਾਸ ਹੋਵੇ ਸਾਡੀ ਗਤੀ ਹੋਵੇ ਨਵੇਂ ਸਮਾਜ ਦੀ ਸਿਰਜਣਾ ਹੋਵੇ ਜਿਹੜਾ ਕਲਪਨਾ ਦੇ ਵਿੱਚ ਸਵਰਗਾਂ ਦੀਆਂ ਗੱਲਾਂ ਕੀਤੀਆਂ ਉਹ ਸਵਰਗ ਸਾਡੀ ਧਰਤੀ ਬਣ ਸਕੇ ਸਾਡੇ ਘਰ ਸਵਰਗ ਬਣ ਸਕਣ ਇਹਦੇ ਲਈ ਅਸੀਂ ਯਤਨ ਕਰੀਏ ਆਪਾਂ ਤੇ ਨਿਕੰਮੇ ਰਹਿ ਗਏ ਅਗਲੀ ਪੀੜ੍ਹੀ ਨੂੰ ਸਾਂਭ ਲਈਏ ਸਾਡੇ ਬੱਚੇ ਸਾਡੇ ਵਰਗੇ ਨਿਕੰਮੇ ਨਾ ਹੋਣ ਸਾਡੇ ਬੱਚਿਆਂ ਦੀ ਜ਼ਿੰਦਗੀ ਚੇਂਜ ਹੋਵੇ ਉਹਦੇ ਲਈ ਆਪਾਂ ਸਾਰੇ ਵੀਰੋ ਭਾਈਓ ਭੈਣੋ ਕੋਸ਼ਿਸ਼ ਕਰੀਏ